ਲਓ ਜੀ, ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ ਪ੍ਰੂਨਿੰਗ ਦਾ, ਪੂਰਾ ਜੋਰਾਂ ਸ਼ੋਰਾਂ ਤੇ। ਖਿੱਚਦੇ ਕੰਮ, ਮਗਰ ਨਹੀਂ ਰਹਿਣਾ ਚਾਹੀਦਾ। ਉਹ ਗਵਾਂਢੀਓ ਮਗਰ ਰਹਿ ਗਿਆ, ਫਿਰਦੇ ਆ ਮੂਹਰੇ। ਦੇਖੋ ਇਧਰ ਵੱਧ ਕੀਤੇ ਆ। ਐ ਨਹੀਂ ਹੁੰਦਾ ਕੰਮ, ਆ ਹੁੰਦਾ ਮਿੱਤਰੋ ਪ੍ਰੂਨਿੰਗ ਦਾ ਕੰਮ ਨਿਆਰੇ ਵਾਲਾ ਹੁੰਦਾ ਪੂਰਾ ਜਮਨ ਕੰਮ। ਨਵੇਂ ਕਟਰ ਚਲਾਉਣੇ ਤੁਹਾਨੂੰ ਸਿਖਾਵਾਂਗੇ ਵੀ ਕਿਵੇਂ ਚਲਾਈਦੇ ਆ ਇਹ। ਬਸ ਸਾਰਾ ਦਿਨ ਐਂ ਹੀ ਚੱਲੀ ਜਾਂਦਾ ਕੰਮ, ਹੱਥ ਤਾਹਾਂ ਨੂੰ ਰਹਿੰਦੇ ਉਹਦੇ ਵਿੱਚ। ਪ੍ਰੂਨਿੰਗ ਦੇ ਵਿੱਚ ਪ੍ਰੂਨਿੰਗ ਦਾ ਤਕੜਾ ਕੰਮ ਹੁੰਦਾ ਪੂਰਾ ਨਿਆਰੇ ਵਾਲਾ। ਤੇ ਬਾਕੀ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮਿੱਤਰੋ। ਕੁਛ ਨਾ ਕੁਛ ਤੁਹਾਨੂੰ ਦਿਖਾਉਂਦੇ ਹੀ ਰਹਾਂਗੇ ਆਪਾਂ। ਠੀਕ ਹੈ ਜੀ, ਹੁਣ ਆਪਾਂ ਵੱਡਾ ਬਲੌਗ ਪਾਵਾਂਗੇ। ਦੱਸਿਓ ਫਿਰ ਵੀ ਕਮੈਂਟ ਕਰਕੇ।